ਈਵਨਿੰਗ एवरीवन। ਅਸੀਂ ਡਾਕਟਰ ਰਾਮ ਜੀ ਥੈਰੇਪੀ ਤੋਂ ਅੱਜ ਅਸੀਂ ਤੁਹਾਨੂੰ ਦੱਸਾਂਗੇ ਵਿਗੜੀ ਤੋਂ ਵਿਗੜੀ ਹੋਈ ਖਾਂਸੀ ਦਾ ਘਰੇਲੂ ਅਤੇ ਸਭ ਤੋਂ ਸੌਖਾ ਇਲਾਜ, ਜਿਸ ਦੇ ਵਿੱਚ ਅਸੀਂ ਕੁਝ ਸਮਾਨ ਦਿਖਾਵਾਂਗੇ ਤੁਹਾਨੂੰ, ਜਿਸ ਦੇ ਵਿੱਚ ਇਸ ਨੂੰ ਆਯੁਰਵੇਦ ਵਿੱਚ ਪਿਪਲੀ ਕਹਿੰਦੇ ਹਨ, ਇਸ ਨੂੰ ਸੁੰਡ ਕਹਿੰਦੇ ਹਨ, ਇਸ ਨੂੰ ਵਾਈਵਡਿੰਗ ਕਹਿੰਦੇ ਹਨ, ਇਸ ਨੂੰ ਸਫੇਦ ਮਿਰਚ ਕਹਿੰਦੇ ਹਨ, ਇਸ ਨੂੰ ਹਲਦੀ ਕਹਿੰਦੇ ਹਨ। ਹੁਣ ਅਸੀਂ ਤੁਹਾਨੂੰ ਦੱਸਾਂਗੇ ਇਸ ਦੀ ਕਿੰਨੀ ਡੋਜ਼ ਲੈਣੀ ਹੈ। ਇੱਕ ਬੱਚੇ ਵਾਸਤੇ ਅਸੀਂ ਪਹਿਲਾਂ ਤੁਹਾਨੂੰ ਦੱਸਾਂਗੇ, ਤੁਸੀਂ ਬੱਚੇ ਵਾਸਤੇ ਇਹ ਇੱਕ ਛੋਟਾ ਪੀਸ, ਇਸ ਦਾ ਇੱਕ ਛੋਟਾ ਜਿਹਾ ਟੁਕੜਾ, ਇੰਨਾ ਕੁ ਵਾਈਵਡਿੰਗ ਦੇ 2 ਦਾਣੇ, ਇਸ ਤਰ੍ਹਾਂ ਸਫੇਦ ਮਿਰਚ ਦੇ 2 ਦਾਣੇ, ਇਸ ਤਰ੍ਹਾਂ, ਔਰ 1 ਗ੍ਰਾਮ ਹਲਦੀ ਲੈ ਕੇ ਇਸ ਸਾਰੇ ਮਟੀਰੀਅਲ ਨੂੰ 20 ਗ੍ਰਾਮ ਪਾਣੀ ਦੇ ਵਿੱਚ ਚੰਗੀ ਤਰ੍ਹਾਂ ਘੋਟਾ ਲਗਾ ਕੇ ਇਹ ਤੁਸੀਂ ਛੋਟੇ ਬੱਚੇ ਨੂੰ 2 ਟਾਈਮ ਸਵੇਰੇ ਔਰ ਰਾਤ ਨੂੰ ਦੇਣਾ ਹੈ। ਤੁਸੀਂ 3 ਦਿਨ ਦੇਣ ਤੋਂ ਬਾਅਦ ਹੀ ਦੇਖੋਗੇ ਕਿ ਖਾਂਸੀ ਬਿਲਕੁਲ ਸਹੀ ਹੋ ਜਾਏਗੀ। ਔਰ ਇਸ ਦੇ ਵਿੱਚ ਅਸੀਂ ਤੁਹਾਨੂੰ ਵੱਡੇ ਮੇਲ ਫੀਮੇਲ ਵਾਸਤੇ ਦੱਸਦੇ ਹਾਂ, ਵੱਡੇ ਮਰੀਜ਼ਾਂ ਵਾਸਤੇ ਇਸ ਦੇ ਵਿੱਚ ਪਿਪਲੀ ਪੂਰਾ 1 ਪੀਸ ਲੈਣਾ ਹੈ, ਸੁੰਡ ਦਾ ਇੰਨਾ ਕੁ ਟੁਕੜਾ ਲੈਣਾ ਹੈ, ਵਾਈਵਡਿੰਗ ਦੇ 5 ਦਾਣੇ ਲੈਣੇ ਹਨ। ਇਸ ਤਰ੍ਹਾਂ ਕੇ 5 ਦਾਣੇ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਸਫੇਦ ਮਿਰਚ ਦੇ 3 ਦਾਣੇ ਲੈਣੇ ਹਨ, ਔਰ ਹਲਦੀ ਅੱਧਾ ਚਮਚ ਲੈਣੀ ਹੈ। ਇਸ ਨੂੰ ਵੀ ਉਸੇ ਤਰ੍ਹਾਂ 30 ਗ੍ਰਾਮ ਪਾਣੀ ਦੇ ਵਿੱਚ ਚੰਗੀ ਤਰ੍ਹਾਂ ਘੋਟ ਕੇ, ਇਸਦਾ ਘੋਟਾ ਬਣਾ ਕੇ 2 ਵਾਰੀ ਸਵੇਰੇ ਸ਼ਾਮ ਲੈਣਾ ਹੈ। ਤੁਸੀਂ ਦੇਖੋਗੇ ਕਿ 3 ਤੋਂ 5 ਦਿਨਾਂ ਦੇ ਵਿੱਚ ਪੁਰਾਣੀ ਤੋਂ ਪੁਰਾਣੀ ਔਰ ਵਿਗੜੀ ਤੋਂ ਵਿਗੜੀ ਹੋਈ ਖਾਂਸੀ ਇੱਕਦਮ ਠੀਕ ਹੋ ਜਾਏਗੀ, ਔਰ ਜਲਦੀ ਤੁਹਾਨੂੰ ਖਾਂਸੀ ਦੀ ਕੋਈ ਵੀ ਤਕਲੀਫ ਨਹੀਂ ਹੋਇਆ ਕਰੇਗੀ। ਥੈਂਕ ਯੂ ਫॉर वाचिंग एंड सब्सक्राइब।